ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵੈਲਕਮ ਬੈਕ ਮਾਈ YouTube ਚੈਨਲ। ਤੇ ਅੱਜ ਹੈ ਆਪਣੇ ਪ੍ਰੋਜੈਕਟ ਦਾ ਪਾਰਟ 7, ਜਿਸ ਵਿੱਚ ਆਪਾਂ ਸੌਕਰ ਨੂੰ ਥੋੜ੍ਹਾ ਜਿਹਾ ਮੋਡੀਫਾਈ ਕਰਨਾ ਤੇ ਸੌਕਰ ਦੇ ਬੁਸ਼ ਲਾਉਣੇ ਨੇ। ਤੇ ਕਿੱਦਾਂ ਲੱਗਦੇ ਨੇ ਉਹ ਵੀਡੀਓ ਵਿੱਚ ਦੇਖਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਲਓ ਪ੍ਰੈਸ, ਜੋ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਅੱਜ ਹੁਣ ਆਪਾਂ ਕਰਦੇ ਹਾਂ ਤੇ ਆ ਰਹੇ ਆਪਣੇ ਸੌਕਰ ਦੇ ਆਪਾਂ ਬੁਸ਼ ਲਾਉਣਾ। ਉਹ ਤੁਹਾਨੂੰ ਮੈਂ ਦੱਸਦਾ ਕਿਵੇਂ ਲਾਉਣਾ। ਜਿਸ ਤਰ੍ਹਾਂ ਇਹਦੇ ਉੱਤੇ ਆਹ ਲੱਗੇ ਹੋਏ ਨੇ, ਆਪਾਂ ਇਹਨੂੰ ਕੱਟ ਕਰ ਦੇਣਾ। ਤੇ ਆਹ ਸੌਕਰ ਆ ਜੋ ਤੁਹਾਨੂੰ ਦਿਖ ਰਿਹਾ, ਇਹਦਾ ਆਪਾਂ ਆਹ ਬੁਸ਼ ਕੱਟਾਂਗੇ। ਆਹ ਵਾਲਾ ਬੁਸ਼ ਕੱਟ ਕੇ, ਆਹ ਬੁਸ਼ ਨੂੰ ਕੱਟ ਕੇ ਆਪਾਂ ਇਹਦੇ ਨੀਚੇ ਜੁਆਇੰਟ ਕਰ ਦੇਣਾ। ਤੇ ਉਹ ਕਿੱਦਾਂ ਕਰਾਂਗੇ ਉਹ ਤੁਸੀਂ ਵੀਡੀਓ ਵਿੱਚ ਦੇਖ ਲਿਓ।
ਤੇ ਜਿੱਦਾਂ ਤੁਸੀਂ ਵੀਡੀਓ ਵਿੱਚ ਦੇਖਿਆ ਆਪਾਂ ਬੁਸ਼ ਜੁਆਇੰਟ ਇਹਦੇ ਨਾਲ ਕਰ ਲਿਆ ਆ ਤੇ ਦੇਖ